ਨਾਨੀਆਂ ਦੀ ਸੇਵਾ ਕਰੀ ਆਪਦੀ ਨਾ ਲਿਆਈ ਨਾ ਮੈਂ ਹੁਣ ਕਿਸੇ ਦੀ ਧੱਕੇ ਨਾ ਚੱਕ ਲਿਆਵਾਂ ਮੈਂ ਕਰਾਨੀ ਨਾ ਤੇਰਾ ਸਾਥ ਪਰ ਤੈਨੂੰ ਮੇਰੇ ਨਾਲ 12 ਡਿਟੀ ਖੇਡਣੀ ਪਊ 12 ਡਿਟੀ ਨਾ ਕੁਸੋਰ ਮਰਨਾ ਤਰਨਾ 12 ਡਿਟੀ ਖੇਡ ਕੇ ਨਾਲੇ ਤੇਰਾ ਨਿਆਣਾ ਤੇ ਸਮਾਨ ਵੀ ਅੱਜੇ ਚੱਕਿਆ ਅੱਜ ਤੋਂ ਬਾਅਦ ਮਤਲਬ ਪ੍ਰੈਸ ਲੋਕਾਂ ਨੇ ਕੰਮ ਨਹੀਂ ਕਰਨੇ ਮੈਂ ਛੜਾਏ ਛੜਾਈ ਮਰੇਗਾ ਲਾ ਛੜੇਗਾ ਘੱਟ ਲੱਗਣਾ ਜੋ ਅੱਜ ਦੇ ਬਿੱਜੂ ਆ ਭਰਜਾਈਏ ਤੂੰ ਵੀ ਆ ਲੈ ਆ ਫੜ ਆ ਜਾ ਵੀ ਅਈਆ ਬੇਗਰਦਾਰੀ ਆ ਚਰਨੋ ਕੀ ਕਣਕ ਦੀ ਬੋਰੀ ਉਤਾਰਿਆ ਚੱਕੀ ਨਾ ਭਾਈ ਪੂਰਾ ਜਵਾਬ ਹੈ ਨਾ ਮੈਂ ਤੁਹਾਡਾ ਗੁੱਲਾ ਰੱਖਿਆ ਨਾਲੇ ਕੰਮ ਕਰਾਉਣ ਤੋਂ ਬਾਅਦ ਤੂੰ ਪੁੱਠਾ ਬੋਲਦੀ ਐ ਨਾ ਤੈਨੂੰ ਸਿੱਧਾ ਕਿਹੜਾ ਬੋਲਦਾ ਵੇ ਮੇਰਾ ਬਾਪੂ ਬੋਲਦਾ ਮੇਰੀ ਬੀਬੀ ਬੋਲਦੀ ਆ ਨਾਲੇ ਬੋਲਿਆ ਕਰੂਗੀ ਮੇਰੀ ਬਾਹੂ ਲੈ ਵੇ ਰੱਖਿਆ ਸਿਆਣੇ ਪੁੱਤ ਜਵਾਬ ਨਹੀਂ ਦਿੰਦੇ ਹੁੰਦੇ ਫਿਰ ਆਪਦੇ ਤੋਤੀ ਤੁਰ ਖਾ ਲਾ ਉਹ ਤੋਤੀ ਨਹੀਂ ਗੁਰਮੇਲ ਆ ਮੇਰੇ ਮੁੰਡੇ ਦਾ ਨਾਮ ਉਹ ਤੋਤੀ ਦੀ ਅੰਮੀ ਤੋਤੀ ਦੀ ਅੰਮੀ ਤੋਤੀ ਦੀ ਅੰਮੀ ਤੋਤੀ ਕੀ ਤੋਤੀ ਤੋਤੀ ਲਾਈ ਆ ਗਾਹਾਂ ਤੋਤੀ ਦੇ ਸੱਪ ਲੜ ਗਿਆ ਹਾਂ ਤੋਤੀ ਦੇ ਸੱਪ ਲੜ ਗਿਆ ਥੋੜੀ ਭਾਈ ਨੂੰ ਨਹੀਂ ਮੈਂ ਮਰ ਜਾ ਕਿੱਡੀ ਕਾਲੀ ਜਵਾਨ ਹੈ ਨਹੀਂ ਇਹਦੀ ਬੂ ਮੈਂ ਮਰ ਗਈ ਪੱਟੇ ਗਏ ਪੈ ਲੋਕੋ ਮੈਂ ਚੱਲ ਖੁਸ਼ ਚੱਲ ਉਹ ਕੀੜਾ ਹੀ ਕੀੜਾ ਨਹੀਂ ਨਹੀਂ ਕੀੜਾ ਨਹੀਂ ਮੈਂ ਆਪ ਵੇਖਿਆ ਸੱਪ ਹੀ ਤੇਰੀ ਭੈਣ ਦਾ ਮੰਜਾ ਸੀ ਉਹ ਸੱਪ ਤਾਂ ਮੈਨੂੰ ਵੀ ਪਤਾ ਪਰ ਇਹ ਤਾਂ ਕਈ ਦਾ ਨਹੀਂ ਹੁੰਦਾ ਬੰਦਾ ਦਹਿਲ ਕੇ ਮਰ ਜਾਂਦਾ ਸੁਰਮਿਆਂ ਉਹ ਕੀੜਾ ਹੀ ਕੀੜਾ ਕੀੜਾ ਸੱਪ ਨਹੀਂ ਸੀ ਉਹ ਸੱਪ ਨੂੰ ਸੱਪ ਲੜੂ ਦੱਸੋ ਵਿਓ ਕਿਨੂੰ ਚੜੂ ਸ਼ੁਕਰ ਆ ਭਰਾਵਾ ਮੈਂ ਬਚ ਗਿਆ ਮੈਨੂੰ ਲੱਗਾ ਮੈਂ ਗਿਆ ਪਤਾ ਨਹੀਂ ਤੋਤੀ ਦੇ ਪਿੰਡੇ ਦੀ ਮੁਸਕ ਚੜ ਗਈ ਪਤਾ ਨਹੀਂ ਸੱਪ ਦੀ ਜ਼ਹਿਰ ਮੈਨੂੰ ਛੱਡਿਆ ਉਹ ਬਾਂਸ ਛੱਡਿਆ ਨਹੀਂ ਗੱਡਿਆ ਜਾਂਦਾ ਆ ਬਾਪੂ ਹਾਂ ਮੈਨੂੰ ਉਹਨਾਂ ਨੇ ਬਾਂਸ ਕਿਉਂ ਕਿਹਾ ਓਏ ਪੁੱਤ ਲੋਕ ਤਾਂ ਕਮਲਿਆ ਹੈ ਉਹ ਸੋਚਦੇ ਆ ਬਈ ਬਾਂਸ ਅੰਦਰੋਂ ਖੋਖਲਾ ਹੁੰਦਾ ਤੇ ਉਹਦੀ ਲੱਕੜ ਵੀ ਘਟਿਆ ਹੁੰਦੀ ਹੈ ਉਹਨਾਂ ਨੂੰ ਕੋਈ ਪੁੱਛੇ ਬਈ ਬੰਸਰੀ ਵੀ ਤਾਂ ਬਾਂਸ ਤੋਂ ਹੀ ਬਣਦੀ ਹੈ ਬਾਪੂ ਮੇਰਾ ਜੀ ਕਰਦਾ ਮੈਂ ਬਾਂਸਰੀ ਬਣ ਕੇ ਆਪਣੀ ਘਰ ਵਾਲੀ ਦੇ ਕੰਨਾਂ 'ਚ ਰਸ ਘੋਲਾਂ ਰਸ ਘੋਲਣ ਵੇਲੇ ਤਾਂ ਕੜੀ ਘੋਲਤੀ ਆ ਤੇਰੇ ਨੱਕ ਬੋਲੇ ਦੇ ਮਾਰਨ ਕਰਕੇ ਤੇਰੇ ਵਾਲਾ ਰਿਸ਼ਤਾ ਰੂੜੇ ਨੂੰ ਹੋ ਗਿਆ ਫਿਰ ਲੋਕਾਂ ਨੇ ਤਾਂ ਗੱਲਾਂ ਬਣਾਉਣੀਆਂ ਹੋਈਆਂ ਨਾ ਬਈ ਵੱਡੇ 'ਚ ਜ਼ਰੂਰ ਕੋਈ ਨੁਕਸ ਹੋਊਗਾ ਜਿਹੜਾ ਛੋਟਾ ਪਹਿਲਾਂ ਵਿਆਹ ਲਿਆ ਓਏ ਹਲੇ ਵੀ ਵੇਲਾ ਤੂੰ ਭਾਬੀਆਂ ਦੇ ਪੈਰ ਫੜ ਲੈ ਆਪਦੀਆਂ ਦੇ ਉਹੀ ਚੜ੍ਹਨੀਆਂ ਟਿੱਬਿਆਂ ਤੇ ਪਾਣੀ ਹਾਂ ਉਹ ਮੇਰਾ ਵਿਆਹ ਕਰਵਾ ਦੇ ਮੈਨੂੰ ਕੋੜੀ ਚੜਾ ਦੇ ਮੈਨੂੰ ਬਟਣਾ ਲਾ ਦੇ ਤੇਰਾ ਦਿਓਰ ਕਰੇ ਯਾਰ ਜੋ ਹੀ ਨੀ ਲੱਭ ਕੇ ਹੂਰ ਲਿਆ ਦੇ ਕੋਈ ਮੈਨੂੰ ਜ਼ੁਰਮਾ ਪਾ ਦੇ ਭਾਬੀ ਭਾਬੀ ਆਪਣੇ ਪੇਕਿਆਂ ਤੋਂ ਕੋਈ ਨਰਮ ਜਿਹਾ ਪਟੋਲਾ ਲੱਭ ਕੇ ਲਿਆ ਦਾ ਚਾੜ ਦੇ ਕੰਧਾਂ ਤੇ ਕੁੱਤੀਆਂ ਓਏ ਤੀਵੀਆਂ ਦੀਆਂ ਮਿਹਨਤਾਂ ਨਹੀਂ ਕਰਦੇ ਹੁੰਦੇ ਮਰਦ ਬੰਦੇ ਆ ਚੱਕ ਮੇਰੀ ਬੰਦੂਕ ਤੇ ਕੱਢ ਲੈ ਕਿਸੇ ਚੂਚਕ ਦੀ ਬੇਟੀ ਨੂੰ ਇਸ ਉਮਰ ਦੇ ਵਿੱਚ ਸਾਗ ਤਾਂ ਜਾਣਨਾ ਨਹੀਂ ਤਾਪ ਭਾਵੇਂ ਜਾਣ ਜੇ ਕਿਉਂ ਮੈਂ ਕੀ ਰੱਬ ਦੇ ਮਾਂ ਮਾਰਿਆ ਓਏ ਬਹੂ ਤਾਂ ਮੈਂ ਲੈ ਕੇ ਆਊਂਗਾ ਸੀਸੇ ਅਰਗੀ ਉਹਦੇ ਵੱਲ ਦੇਖ ਕੇ ਪੱਗ ਤੇ ਲੜ ਚੜਿਆ ਕਰੂੰਗਾ ਤੁਸੀਂ ਦੇਖਦੇ ਜਾਇਓ ਜੇਠੂ ਬਾਈ ਜੀ ਲੈ ਵੇਖ ਲੈ ਕਿਵੇਂ ਬੁੜੇ ਬਲ ਦਾ ਬੱਗੀ ਤਿੱਤਰੀ ਨੂੰ ਸਿੰਘਾਂ ਤੇ ਬਿਠਾਉਣ ਨੂੰ ਜੀ ਕਰਦਾ ਉਹ ਜੀ ਤਾਂ ਬਾਲੇ ਕਾਸੇ ਨੂੰ ਕਰਦਾ ਭਾਬੀ ਸਾਹਿਬ ਮੈਂ ਵੀ ਹੱਡ ਮਾਸ ਦਾ ਬਣਿਆ ਹੋਇਆ ਕਰਾ ਕੋਈ ਸਾਗ ਕਿਸੇ ਮੱਖਣ ਦੇ ਪੇੜੇ ਦਾ ਮੈਨੂੰ ਵੀ ਕਰ ਦੋ ਤੀਵੀ ਵਾਲਾ ਹੈ ਦਿਨ ਰਾਤ ਤੀਵੀ 'ਚ ਰਹਿੰਦੀ ਹੈ ਉਹ ਤੀਵੀ 'ਚ ਰਹਿਣੀ ਵੀ ਹੈ ਪਰਸੈਨੀ ਹੈ ਕਹਿੰਦੇ ਵੀ ਰੱਬ ਨੇ ਜਦੋਂ ਤੀਵੀ ਬਣਾਈ ਨਾ ਤਾਂ ਆਪਣੇ ਕਾਲਜਾ ਲਹੂ ਪਾ ਕੇ ਸਿਰ ਨਾਲ ਮਿੱਟੀ ਗੁੰਨੀ ਸੀ ਉਹ ਤਾਹੀ ਤਾਹੀ ਤੀਵੀ ਆਏ ਕਾਲਜ ਰਾਹੀ ਹੁੰਦੀ ਸਿੱਧੀ ਸਿਰ 'ਚ ਵੜ ਜਾਂਦੀ ਆ ਮੁੜ ਕੇ ਨਿਕਲਦੀ ਨੀ ਮੇਰੇ ਤੋਂ ਮੇਰਾ ਵੱਡਾ ਭਾਈ ਐ ਮਿਲਕ ਦਾ ਦੇਖਿਆ ਨਹੀਂ ਜਾਂਦਾ ਲੱਭਦਿਆਂ ਕੋਈ ਸਾਫ ਫਕੀਰੀ ਚੋਂ ਭਰਦਿਆਂ ਤੇਰਾ ਤੋਪਾ ਉਂਝ ਸਰਦਾ ਤਾਂ ਸਾਰ ਲੈ ਉਹ ਕਿੱਥੇ ਸਰਦਾ ਭਾਬੀ ਜਦ ਵਿਹੜੇ 'ਚ ਝਾਂਜਰਾਂ ਛਣ ਛਣ ਕਰਦੀਆਂ ਸੁਣਦੀਆਂ ਨੇ ਨਾ ਮੇਰੇ ਅੰਦਰ ਖੌਰੂ ਪੈਂਦਾ ਖੌਰੂ